ਹੈਗਾ ਇੱਕ ਖਚਰਾ ਜਿਹਾ ਇਹਨਾਂ ਦਾ ਗ੍ਰਹਿ ਮੰਤਰੀ, ਉਹ ਕਹਿੰਦਾ ਤੁਹਾਡਾ ਸਟੇਟਸ ਹੀ ਨਹੀਂ ਮੇਰੇ ਨਾਲ ਗੱਲ ਕਰਨ ਦਾ। ਸਾਡੇ ਕੋਲ ਤਾਂ ਜੱਦੀ ਪੁਸ਼ਤੀ ਹੈ, 10-10 ਲੱਖ ਦੇ ਟਰੈਕਟਰ ਨੇ, 5-5 ਲੱਖ ਦੀਆਂ ਟਰਾਲੀਆਂ ਨੇ, 10-10 ਮਿਲੀਅਨ ਦੇ ਸਾਡੇ ਬੱਚਿਆਂ ਦੇ ਘਰ ਨੇ ਅਮਰੀਕਾ ਕੈਨੇਡਾ 'ਚ, 1.5 ਲੱਖ ਦੇ ਸਾਡੇ ਬੱਚੇ ਫੋਨ ਲਈ ਫਿਰਦੇ ਨੇ, 40-40 ਲੱਖ ਦੀਆਂ ਗੱਡੀਆਂ ਅਸੀਂ ਉਰੇ ਖਿੱਚੀ ਫਿਰਦੇ ਆ। ਤੂੰ ਸਾਡਾ ਸਟੇਟਸ ਪੁੱਛਦਾ? ਤੇਰਾ ਸਟੇਟਸ ਸਾਡੇ ਇਹ ਨਾਲ ਵਾਕਈ ਹੈ ਨਹੀਂ, ਇਹ ਗੱਲ ਤੇਰੀ ਠੀਕ ਆ, ਅਸੀਂ ਮੰਨਦੇ ਆ, ਲੇਕਿਨ